ਪਿਆਰ ਭਰੀ ਸਤਿ ਜੀ ਸ਼੍ਰੀ ਅਕਾਲ। ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਸਰ ਆਪ ਜੀ ਦਾ ਸਾਡੇ ਅੱਜ ਦੇ ਇਸ ਵੈਬੀਨਾਰ ਦੇ ਵਿੱਚ। ਔਰ ਬਹੁਤ ਵਧੀਆ ਗੱਲਬਾਤ ਚੱਲ ਰਹੀ ਹੈ, ਬਹੁਤ ਇੱਕ ਐਜੂਕੇਸ਼ਨਿਸਟ ਬਹੁਤ ਵਧੀਆ ਔਰ ਬਹੁਤ ਵਧੀਆ ਇੱਕ ਪਰਸਨੈਲਿਟੀ ਨੇ ਜਿਹੜੇ ਕਿ ਸਾਡੇ ਨਾਲ ਅੱਜ ਕਮਿਊਨੀਕੇਸ਼ਨਸ ਦੇ ਬਾਰੇ ਚ, ਵਾਰਤਾਲਾਪ ਦੇ ਬਾਰੇ ਵਿੱਚ ਡਿਟੇਲ ਵਿੱਚ ਗੱਲ ਕਰਨਗੇ। ਸੋ ਮੈਂ ਆਪ ਜੀ ਨੂੰ ਦਾ ਬਹੁਤ ਵੈਲਕਮ ਕਰਦੀ ਹਾਂ ਅੱਜ ਦੇ ਇਸ ਜਗਤ ਪੰਜਾਬੀ ਸਭਾ ਔਰ ਅੰਟੇਰੀਓ ਫਰੈਂਡਸ ਕਲੱਬ ਵੱਲੋਂ ਕਰਵਾਏ ਜਾਏ ਵੈਬੀਨਾਰ ਵਿੱਚ। ਬਹੁਤ ਸਵਾਗਤ ਹੈ ਆਪ ਜੀ ਦਾ, ਔਰ ਮੈਂ ਹੁਣ ਆਪ ਮਾਈਕ ਆਪ ਜੀ ਨੂੰ ਦਿੰਦੀ ਹਾਂ ਤੇ ਆਪ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਜੀ ਡਾਕਟਰ ਸਾਹਿਬ, ਸ਼ੁਕਰਗੁਜ਼ਾਰ ਹਾਂ ਜੀ। ਮੈਂ ਥੈਂਕਸ ਵੀ ਕਰਦਾ ਜੀ ਜਗਤ ਪੰਜਾਬੀ ਸਭਾ ਦਾ, ਜਿਨ੍ਹੇ ਅੱਜ ਮੈਨੂੰ ਮੌਕਾ ਦਿੱਤਾ ਆਪਦੇ ਮੇਰੇ ਵਿਚਾਰ ਪ੍ਰਗਟ ਕਰਨ ਦਾ, ਤੁਹਾਡੇ ਨਾਲ ਰੂਬਰੂ ਹੋਣ ਦਾ। ਸੋ ਜੀ ਜਿਹੜੀ ਗੱਲ ਚੱਲ ਰਹੀ ਹੈ ਜੀ, ਉਹ ਬੜੀ ਇੰਪੋਰਟੈਂਟ ਗੱਲ ਚੱਲ ਰਹੀ ਹੈ ਜੀ। ਵਾਰਤਾਲਾਪ ਦੇ ਉੱਤੇ ਜੇ ਆਪਾਂ ਗੱਲ ਕਰ ਰਹੇ ਹਾਂ ਤਾਂ ਅੱਜ ਦੇ ਜ਼ਮਾਨੇ ਦੇ ਵਿੱਚ ਵਾਰਤਾਲਾਪ ਦਾ ਬਹੁਤ ਜ਼ਿਆਦਾ ਮਹੱਤਵ ਹੈ। ਜੇ ਮੈਂ ਗੱਲ ਸਟਾਰਟ ਕਰਾਂ ਤਾਂ, ਜੇ ਮੈਂ ਪ੍ਰੋਫੈਸ਼ਨ ਵਰਡ ਤੋਂ ਗੱਲ ਸਟਾਰਟ ਕਰਾਂ ਤਾਂ ਮੈਂ ਇੱਥੇ ਇਹ ਇੱਕ ਹੋਰ ਚੀਜ਼ ਐਡ ਕਰਨੀ ਚਾਹੁੰਦਾ ਕਿ ਬੱਚਾ ਜਿੰਨੀਆਂ ਮਰਜ਼ੀ ਡਿਗਰੀ ਲੈ ਲਵੇ ਜੀ, ਡਿਗਰੀਆਂ ਉਹਦੇ ਕੰਮ ਨਹੀਂ ਆਉਂਦੀਆਂ। ਚਾਹੇ ਬੱਚਾ ਕੋਈ PhD ਹੋਲਡਰ ਕਰ ਲਵੇ, ਤੇ ਲੇਕਿਨ ਜਦੋਂ ਆਪਾਂ ਨੌਕਰੀ ਲੈਣ ਵਾਸਤੇ ਜਾਂਦੇ ਹਾਂ ਜਾਂ ਆਪਾਂ ਆਪਦੇ ਆਪ ਨੂੰ ਪ੍ਰੈਜੈਂਟ ਕਰਨ ਵਾਸਤੇ ਜਾਂਦੇ ਹਾਂ ਤਾਂ ਸਭ ਤੋਂ ਜ਼ਰੂਰੀ ਹੁੰਦਾ ਹੈ ਕਿ ਤੁਸੀਂ ਉਹਨਾਂ ਦਾ ਬੋਲ ਚਾਲ ਕਿੱਦਾਂ ਹੈ, ਤੁਸੀਂ ਉਹਨਾਂ ਨੂੰ ਇੰਪ੍ਰੈਸ ਕਿੱਦਾਂ ਕਰਦੇ ਹੋ। ਮੈਨੂੰ ਇਹ ਲੱਗਦਾ ਜੀ, ਜੇ ਤੁਹਾਡੇ ਚ ਵਾਰਤਾਲਾਪ ਦਾ ਜਾਂ ਕਮਿਊਨੀਕੇਸ਼ਨ ਦਾ ਸਕਿੱਲ ਤੁਹਾਡੇ ਵਿੱਚ ਬਹੁਤ ਇੰਪੋਰਟੈਂਟ ਹੈਗਾ, ਜਾਂ ਤੁਸੀਂ ਉਹਦੇ ਤੇ ਕੈਪੇਬਲ ਹੋ, ਤਾਂ ਤੁਹਾਡਾ ਪੈਕੇਜ ਵੀ ਡਬਲ ਹੋ ਸਕਦਾ ਹੈ। ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ। ਮੈਂ ਛੋਟੀ ਜਿਹੀ ਐਗਜ਼ਾਮਪਲ ਨਾਲ ਵੀ ਸਮਝਾਉਣਾ ਕਿ ਐਜੂਕੇਸ਼ਨ ਇੱਕ ਪੀਜ਼ਾ ਬੇਸ ਹੈ ਜੀ। ਆਪਾਂ ਮੋਸਟਲੀ ਬੱਚੇ ਪੀਜ਼ਾ ਖਾਂਦੇ ਨੇ, ਐਜੂਕੇਸ਼ਨ ਇੱਕ ਪੀਜ਼ਾ ਬੇਸ ਹੈ ਜੀ। ਜਦੋਂ ਆਪਾਂ ਪੀਜ਼ੇ ਦੇ ਉੱਤੇ ਟੋਪਿੰਗ ਲੈ ਕੇ ਜਾਂਦੇ ਹਾਂ, ਟੋਪਿੰਗ ਜਿਵੇਂ ਜਿਵੇਂ ਟੋਪਿੰਗ ਵੱਧਦੀ ਹੈ ਉਦਾਂ ਉਦਾਂ ਹੀ ਪੀਜ਼ੇ ਦਾ ਰੇਟ ਵਧਣਾ ਸ਼ੁਰੂ ਹੋ ਜਾਂਦਾ ਹੈ। ਸੋ ਬੱਚੇ ਜੁੜੇ ਹੋਏ ਨੇ, ਬੱਚਿਆਂ ਨੂੰ ਮੈਂ ਅੱਜ ਦੇ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਅੱਜ ਜੇ ਆਪਾਂ ਇੱਕ ਪੀਜ਼ਾ ਆਰਡਰ ਕਰਦੇ ਹਾਂ ਤਾਂ ਪੀਜ਼ੇ ਵਾਲੇ ਨੂੰ ਆਪਾਂ ਉਹਨੂੰ ਇਹ ਪੁੱਛਦੇ ਨੇ ਕਿ ਆਪਾਂ ਇਸ ਦੇ ਉੱਤੇ ਟੋਪਿੰਗ ਕਿੰਨੀ ਕਰਨੀ ਹੈ। ਸੋ ਜਿਵੇਂ ਜਿਵੇਂ ਪੀਜ਼ੇ ਦੇ ਉੱਤੇ ਟੋਪਿੰਗ ਵੱਧਦੀ ਜਾਂਦੀ ਹੈ ਤਾਂ ਉਵੇਂ ਪੀਜ਼ੇ ਦਾ ਰੇਟ ਵੱਧਦਾ ਜਾਂਦਾ ਹੈ। ਸੋ ਸੇਮ ਐਜ਼ ਇਟ ਇਜ਼ ਇੱਦੀ ਗੱਲ ਹੀ ਆਪਣੇ ਤੇ ਵੀ ਇੰਪਲੀਮੈਂਟ ਹੁੰਦੀ ਹੈ। ਉਹ ਕਿੱਦਾਂ ਹੁੰਦੀ ਹੈ, ਮੈਂ ਅੱਜ ਡਿਗਰੀ ਹਾਸਲਾ ਕਰ ਲਿਆ, ਮੈਂ ਪੜ੍ਹ ਲਿਆ, ਮੈਂ ਪੜ੍ਹ ਲਿਖ ਲਿਆ, ਜੇ ਮੇਰੇ ਦੇ ਵਿੱਚ ਕੋਈ ਸਕਿੱਲ ਨਹੀਂ ਹੈ ਤਾਂ ਮੇਰੀ ਵੈਲਿਊ ਘੱਟ, ਬਹੁਤ ਘੱਟ ਪਵੇਗੀ। ਸੋ ਆਪਦੀ ਵੈਲਿਊ ਬਣਾਉਣ ਦੇ ਵਾਸਤੇ ਤੁਹਾਨੂੰ ਉਹ ਸਕਿੱਲ ਦੀ ਜ਼ਰੂਰਤ ਹੈ। ਉਹ ਸਭ ਤੋਂ ਇੰਪੋਰਟੈਂਟ ਸਕਿੱਲ ਕਿਹੜਾ ਹੈ, ਤੁਹਾਡਾ ਕਮਿਊਨੀਕੇਸ਼ਨ। ਅੱਜ ਕੱਲ੍ਹ ਦੇ ਸਾਨੂੰ ਨਾ ਪੇਰੈਂਟਸ ਇੱਕ ਗੱਲ ਆ ਕੇ ਕਹਿੰਦੇ ਆ ਕਿ ਸਾਡੇ ਬੱਚੇ ਨਾ ਸਾਨੂੰ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦੇ। ਉਹਦਾ ਕਾਰਨ ਕੀ ਹੈ ਕਿ ਪੇਰੈਂਟਸ ਵੀ ਆਪਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ ਭੁੱਲ ਗਿਆ। ਕਿਉਂ? ਕਿਉਂਕਿ ਅੱਜ ਸਤਿ ਸ੍ਰੀ ਅਕਾਲ ਦਾ ਜਿਹੜਾ ਇੰਪੋਰਟੈਂਸ ਲਈ ਹੈ ਉਹ ਸਿਰਫ ਮੋਬਾਈਲ ਨੇ ਲੈ ਲਈ ਹੈ। ਅੱਜ ਜੇ ਇੱਕ ਘਰ ਦੇ ਵਿੱਚ 5 ਜਣੇ ਹੈ ਤਾਂ 5 ਜਣਿਆਂ ਦੇ ਕੋਲ ਘੱਟੋ ਘੱਟ 10 ਮੋਬਾਈਲ ਹੈ। ਸੋ ਆਪਾਂ ਆਪਦਾ ਟਾਈਮ ਮੋਬਾਈਲ ਦੇ ਉੱਤੇ ਵੇਸਟ ਕਰ ਰਹੇ ਹਾਂ। ਸੋ ਉਸ ਕਰਕੇ ਜਿਹੜੀ ਇੱਕ ਗੈਪ ਆ ਰਿਹਾ ਪੀੜ੍ਹੀ ਦੇ ਵਿੱਚ, ਚਾਹੇ ਉਹ ਆਪਣੇ ਬਜ਼ੁਰਗ ਨੇ, ਚਾਹੇ ਸਾਡੀ ਏਜ ਦੇ ਆ ਜਾਂ ਸਾਡੇ ਬੱਚੇ ਨੇ, ਇਹ ਤਿੰਨਾਂ ਦੇ ਵਿੱਚ ਇੱਕ ਗੈਪ ਬਹੁਤ ਵੱਡਾ ਆ ਗਿਆ ਹੈ। ਉਹ ਗੈਪ ਕੀ ਹੈ? ਉਹ ਗੈਪ ਹੈ ਮੋਬਾਈਲ। ਕਿਉਂਕਿ ਅੱਜ ਇੱਕ ਕਮਰੇ ਦੇ ਵਿੱਚ 4 ਜਣੇ ਬੈਠੇ ਹੈ, ਉਹ ਗੱਲ ਨਹੀਂ ਕਰ ਪਾ ਰਹੇ ਨੇ। ਉਹਦਾ ਕਾਰਨ ਕੀ ਹੈ ਕਿ ਚਾਰਾਂ ਦੇ ਹੱਥ ਦੇ ਵਿੱਚ ਮੋਬਾਈਲ ਹੈ। ਸੋ ਮੈਂ ਥੋੜਾ ਜਿਹਾ ਪਿੱਛੇ ਜਾਂਦਾ, ਜਿਵੇਂ ਸ਼ਰਨ ਮੈਮ ਨੇ ਦੱਸਿਆ ਕਿ ਬਜ਼ੁਰਗ ਆਪਣੇ ਨਾਲ ਵਾਰਤਾਲਾਪ ਕਰਦੇ ਸੀ, ਅੱਜ ਉਹ ਬੰਦ ਹੋ ਗਏ ਨੇ। ਤੁਸੀਂ ਬੱਚਿਓ ਇਹ ਦੇਖੋ ਕਿ ਜਦੋਂ ਬਜ਼ੁਰਗ ਹੁੰਦੇ ਸੀ ਉਹਨਾਂ ਦੇ ਘਰ ਦੇ ਵਿੱਚ, ਉਸ ਘਰ ਦੇ ਵਿੱਚ ਇੱਕ TV ਹੁੰਦਾ ਸੀ, ਆਪਾਂ ਸਾਰੇ ਜਣੇ ਰਲ ਕੇ ਇੱਕ TV ਨੂੰ ਵਾਚ ਕਰਦੇ ਸੀ। ਬਟ ਅੱਜ ਦੇ ਜ਼ਮਾਨੇ 'ਚ ਕੀ ਹੈ,
ਉਹ ਘਰ ਚਾਰ ਕਮਰਿਆਂ ਦੇ ਵਿੱਚ ਵੰਡਿਆ ਹੋਇਆ ਹੈ, ਉਹ ਚਾਰ ਕਮਰਿਆਂ ਦੇ ਵਿੱਚ ਹਰ ਕਮਰੇ ਦੇ ਵਿੱਚ ਟੀਵੀ ਹੈ, ਤੇ ਜਦੋਂ ਆਪਾਂ ਘਰ ਦੇ ਵਿੱਚ ਐਂਟਰ ਕਰਦੇ ਹਾਂ ਤਾਂ ਆਪਾਂ ਆਪਦਾ ਆਪਦਾ ਟੀਵੀ ਜਾਂ ਆਪਦਾ ਆਪਦਾ ਮੋਬਾਈਲ ਲੈ ਕੇ ਆਪਾਂ ਅੰਦਰ ਚਲੇ ਜਾਂਦੇ ਹਾਂ। ਸੋ ਨਾ ਤਾਂ ਆਪਾਂ ਬਜ਼ੁਰਗ ਦੇ ਨਾਲ ਗੱਲ ਕਰ ਪਾ ਰਹੇ ਹਾਂ, ਨਾ ਆਪਾਂ ਪੇਰੈਂਟਸ ਨਾਲ ਗੱਲ ਕਰ ਪਾ ਰਹੇ ਹਾਂ, ਔਰ ਨਾ ਹੀ ਆਪਾਂ ਆਪਾਂ ਦੇ ਫਰੈਂਡ ਦੇ ਨਾਲ ਗੱਲ ਕਰ ਪਾ ਰਹੇ ਹਾਂ। ਮੈਂ ਹੁਣ ਇੱਥੇ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ ਵੀ ਜੇ ਆਪਾਂ ਬਜ਼ੁਰਗ ਜੀ ਨਾਲ ਗੱਲ ਨਹੀਂ ਕਰ ਪਾ ਰਹੇ ਹਾਂ ਜਾਂ ਆਪਾਂ ਪੇਰੈਂਟਸ ਨਾਲ ਗੱਲ ਨਹੀਂ ਕਰ ਪਾ ਰਹੇ ਹਾਂ, ਉਹ ਵੀ ਕਮਿਊਨੀਕੇਸ਼ਨ ਦੂਰ ਹੋ ਰਿਹਾ, ਉਹ ਆਪਣੇ ਦੇ ਵਿੱਚ ਰਿਲੇਸ਼ਨ ਦੇ ਵਿੱਚ ਗੈਪ ਵਧੋ ਰਿਹਾ, ਉਹ ਗੈਪ ਵੱਧ ਰਿਹਾ। ਦੂਜੇ ਪਾਸੇ ਆਪਾਂ ਕਹਿੰਦੇ ਹਾਂ ਨਾ ਕਿ ਆਪਣਾ ਇੱਕ ਫਰੈਂਡ ਹੋਣਾ ਚਾਹੀਦਾ, ਆਪਾਂ ਅੱਜ ਚਾਰ ਫਰੈਂਡ ਇਕੱਠੇ ਹੋ ਕੇ ਪਾਰਟੀ ਕਰਨ ਜਾ ਰਹੇ ਹਾਂ ਜਾਂ ਕਿਸੇ ਰੈਸਟੋਰੈਂਟ ਤੇ ਜਾ ਰਹੇ ਹਾਂ ਜਾਂ ਕੁਝ ਆਰਡਰ ਕਰ ਰਹੇ ਹਾਂ, ਬਟ ਸਟਿਲ ਅੱਜ ਵੀ ਵੇਖਣ ਨੂੰ ਮਿਲ ਰਿਹਾ ਕਿ ਆਪਾਂ ਟੇਬਲ ਤੇ ਤਾਂ ਬੈਠੇ ਹਾਂ ਪਰ ਆਪਣੇ ਚਾਰਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਹੈ। ਸੋ ਆਪਾਂ ਇੱਕ ਦੂਜੇ ਨਾਲ ਵਿਚਾਰ ਵੰਦਰਾ ਸਾਂਝਾ ਹੀ ਨਹੀਂ ਕਰ ਰਹੇ ਹਾਂ, ਆਪਣਾ ਇੱਕ ਦੂਜੇ ਨਾਲ ਕਮਿਊਨੀਕੇਟ ਹੀ ਨਹੀਂ ਹੋ ਪਾ ਰਿਹਾ। ਉਸ ਕਮਿਊਨੀਕੇਟ ਦਾ ਅਸਰ ਆਪਣੇ ਤੇ ਕੀ ਪੈ ਰਿਹਾ? ਮੈਂ ਅੱਜ ਉਹ ਜੋ ਮੇਰੇ ਨਾਲ ਡਾਕਟਰ ਲੱਗਿਆ ਤਾਂ ਮੈਂ ਸਪੋਰਟਸ ਸਾਈਕੋਲੋਜੀ ਦਾ ਜੀ, ਮੈਂ ਅੱਜ ਤੁਹਾਨੂੰ ਉਹ ਦੱਸ ਰਿਹਾ ਕਿ ਉਹ ਨਾ ਕਮਿਊਨੀਕੇਟ ਕਰਨ ਦਾ ਆਪਣੇ ਤੇ ਅਸਰ ਕੀ ਪੈ ਰਿਹਾ। ਜੇ ਇੱਕ ਬੱਚਾ ਆਪਣੇ ਦਾਦਾ ਦਾਦੀ ਨਾਲ ਕਮਿਊਨੀਕੇਟ ਨਹੀਂ ਕਰਦਾ ਤਾਂ ਬੱਚਾ ਆਪਦੇ ਸੰਸਕਾਰਾਂ ਤੋਂ ਦੂਰ ਹੋ ਰਿਹਾ ਜੀ, ਆਪਾਂ ਆਪਦੇ ਵਿਰਸੇ ਤੋਂ ਦੂਰ ਹੋ ਰਹੇ ਹਾਂ। ਬੱਚੇ ਆਪਦੇ ਜਿਹੜੇ ਆਪਣੇ ਟਾਈਮ ਤੇ ਦਾਦਾ ਦਾਦੀ ਦੀਆਂ ਕਹਾਣੀਆਂ ਸੁਣਦੇ ਸੀ, ਅੱਜ ਆਪਾਂ ਨੂੰ ਉਸ ਚੀਜ਼ ਦਾ ਐਕਸਪੀਰੀਅੰਸ ਹੀ ਨਹੀਂ ਹੋ ਪਾ ਰਿਹਾ ਹੈ। ਦੂਜੀ ਗੱਲ ਜੇ ਮੈਂ ਗੱਲ ਕਰਾਂ ਤਾਂ ਬੱਚਿਆਂ ਦੇ ਪੇਰੈਂਟਸ ਕੋਲ ਵੀ ਆਪਣੇ ਕੋਲ ਟਾਈਮ ਨਹੀਂ ਹੈ ਕਿਉਂਕਿ ਉਹ ਆਪਦੀ ਲਾਈਫ ਦੇ ਵਿੱਚ ਬਿਜ਼ੀ ਹੈ, ਆਪਾਂ ਆਪਦੀ ਲਾਈਫ ਦੇ ਵਿੱਚ ਬਿਜ਼ੀ ਹਾਂ, ਆਪਾਂ ਇੱਕ ਦੂਜੇ ਦੇ ਨਾਲ ਕਮਿਊਨੀਕੇਟ ਕਰਨ ਦਾ ਮੌਕਾ ਹੀ ਨਹੀਂ ਗੱਲ ਕਰ ਰਹੇ ਹਾਂ। ਪੇਰੈਂਟਸ ਇੰਨਾ ਕੁ ਬਿਜ਼ੀ ਹੈ ਕਿ ਉਹ ਬੱਚੇ ਦੀ ਗੱਲ ਸੁਣ ਕੇ ਹੀ ਰਾਜ਼ੀ ਨਹੀਂ ਹੈਗੇ। ਹੋ ਸਕਦਾ ਹੈ ਬੱਚੇ ਨੂੰ ਕੁਝ ਫੈਮਿਲੀ ਪ੍ਰੋਬਲਮ ਹੈ, ਬੱਚੇ ਨੂੰ ਕੁਝ ਸਕੂਲ ਵੱਲੋਂ ਪ੍ਰੋਬਲਮ ਹੈ ਜਾਂ ਬੱਚੇ ਨੂੰ ਕੁਝ ਸਮਾਜ ਵੱਲੋਂ ਪ੍ਰੋਬਲਮ ਹੈ, ਬਟ ਉਹਨਾਂ ਨੂੰ ਡਿਸਕਸ ਕਰਨ ਦਾ ਪਲੇਟਫਾਰਮ ਹੀ ਨਹੀਂ ਮਿਲ ਰਿਹਾ। ਉਹ ਪਲੇਟਫਾਰਮ ਕੱਲ ਨੂੰ ਵਾਰਤਾਲਾਪ ਕਰਨ ਦੀ ਬਜਾਏ ਸੋਸ਼ਲ ਮੀਡੀਆ ਤੇ ਕਮਿਊਨੀਕੇਸ਼ਨ ਸਟਾਰਟ ਹੋ ਜਾਂਦਾ ਹੈ, ਜਿਹਦਾ ਉਹਦਾ ਟਰੈਕ ਚੇਂਜ ਹੋ ਜਾਂਦਾ ਹੈ। ਸੋ ਮੈਂ ਜੇ ਪੇਰੈਂਟਸ ਜਾਂ ਬੱਚੇ ਮੇਰੀ ਗੱਲ ਸੁਣ ਰਹੇ ਹਨ, ਅੱਗੇ ਤੁਹਾਨੂੰ ਮੈਡਮ ਨੇ ਵੀ ਇੱਕ ਛੋਟੀ ਜਿਹੀ ਐਡਵਾਈਸ ਦਿੱਤੀ ਹੈ ਕਿ ਬੇਟਾ ਤੁਹਾਡੇ ਜਹਾਨ ਦੇ ਵਿੱਚ ਜਾਂ ਤੁਹਾਡੇ ਮਾਇੰਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਡਾਊਟ ਹੈ ਤਾਂ ਸਭ ਤੋਂ ਪਹਿਲਾਂ ਜੇ ਤੁਹਾਡੇ ਨਾਲ ਤੁਹਾਡੇ ਫਾਦਰ ਸਾਹਿਬ ਕਲੋਜ਼ ਨੇ ਜਾਂ ਮਦਰ ਕਲੋਜ਼ ਨੇ, ਜਿਵੇਂ ਕਿ ਮੋਸਟਲੀ ਦੇਖਿਆ ਜਾਂਦਾ ਹੈ ਕਿ ਜਿਹੜੀਆਂ ਆਪਣੀਆਂ ਬੱਚੀਆਂ ਨੇ ਉਹ ਫਾਦਰ ਸਾਹਿਬ ਦੇ ਨਾਲ ਬਹੁਤ ਕਨੈਕਟਿਡ ਨੇ ਤੇ ਜਿਹੜੇ ਆਪਣੇ ਮੁੰਡੇ ਹਨ ਉਹ ਆਪਣੀ ਮਾਤਾ ਦੇ ਨਾਲ ਬਹੁਤ ਕਨੈਕਟਿਡ ਨੇ। ਮੇਰਾ ਕਹਿਣ ਦਾ ਮਤਲਬ ਹੈ ਤੁਸੀਂ ਜਿਹਦੇ ਨਾਲ ਵੀ ਕਨੈਕਟਡ ਹੋ ਉਹਨਾਂ ਨੂੰ ਆਪਦੇ ਦਿਲ ਦੀ ਗੱਲ ਤੇ ਆਪਦੇ ਮਾਇੰਡ ਦੀ ਗੱਲ ਜ਼ਰੂਰ ਕਰਨੀ ਹੈ। ਉਹ ਗੱਲ ਤੁਹਾਡੇ ਮਨ ਦੇ ਵਿੱਚ 3 ਦਿਨਾਂ ਤੋਂ ਜ਼ਿਆਦਾ ਨਹੀਂ ਰੱਖਣੀ। ਜਦੋਂ ਤੁਸੀਂ ਉਹ ਕਮਿਊਨੀਕੇਟ ਨਹੀਂ ਕਰੋਗੇ ਤਾਂ ਇੱਕ ਉਹ ਗੱਲ ਤੁਹਾਡਾ ਆਪਣੇ ਕਹਿੰਦੇ ਨਾ ਕਿ ਪੋਇਜ਼ਨ ਦਾ ਰੂਪ ਧਾਰਨ ਕਰ ਲੈਂਦੀ ਹੈ, ਜਿਹਦਾ ਨੁਕਸਾਨ ਆਪਣੀ ਬੋਡੀ ਤੇ ਬਹੁਤ ਜ਼ਿਆਦਾ ਹੁੰਦਾ ਹੈ। ਸੋ ਤੁਸੀਂ ਆਪਦੀ ਲਾਈਨ ਤੋਂ ਹਟ ਜਾਓਗੇ। ਸੋ ਮੈਂ ਸਭ ਨੂੰ ਜਿੰਨੇ ਵੀ ਸੁਣ ਰਹੇ ਨੇ ਵੀ ਆਪਾਂ ਕਮਿਊਨੀਕੇਸ਼ਨ ਵਧਾਉਣੀ ਹੈ, ਸੋ ਸਭ ਤੋਂ ਪਹਿਲਾਂ ਸਵੇਰੇ ਉੱਠਦੇ ਸਾਰ ਹੀ ਆਪਾਂ ਦਾਦਾ ਦਾਦੀ ਨੂੰ ਵਿਸ਼ ਕਰੀਏ, ਮੰਮੀ ਪਾਪਾ ਨੂੰ ਵਿਸ਼ ਕਰੀਏ ਤਾਂ ਕਿ ਉਹਨਾਂ ਨਾਲ ਆਪਾਂ ਗੱਲਬਾਤ ਕਰੀਏ। ਕਿਉਂਕਿ ਅਸੀਂ ਜਦੋਂ ਚੇਅਰ ਤੇ ਬੈਠੇ ਨਾ, ਸਾਨੂੰ ਪੇਰੈਂਟਸ ਆ ਕੇ ਇੱਕ ਲਾਂਭਾ ਦਿੰਦੇ ਨੇ ਕਿ ਸਾਡੇ ਬੱਚੇ ਨਾ ਸਾਡੇ ਨਾਲ ਬੋਲਦੇ ਹੀ ਨਹੀਂ। ਕਿਉਂ ਨਹੀਂ ਬੋਲਦੇ? ਕਿਉਂਕਿ ਸਾਡੇ ਕੋਲ ਟਾਈਮ ਨਹੀਂ ਹੈ। ਉਹਨਾਂ ਨੂੰ ਟਾਈਮ ਦਿਵਾਉਣਾ ਕਿੰਨੇ ਹੈ? ਉਹ ਆਪਾਂ ਦੇਣਾ ਹੈ। ਸੋ ਬੱਚਿਆਂ ਨੂੰ ਵੀ ਮੈਂ ਰਿਕੁਐਸਟ ਕਰਾਂਗਾ ਕਿ ਉਹ ਆਪਦੇ ਪੇਰੈਂਟਸ ਦੇ ਨਾਲ ਵੱਧ ਤੋਂ ਵੱਧ ਕਮਿਊਨੀਕੇਟ ਕਰਨ ਤੇ 3 ਦਿਨਾਂ ਤੋਂ ਜ਼ਿਆਦਾ ਉਹ ਕੋਈ ਵੀ ਗੱਲ ਆਪਦੇ ਮਨ ਦੇ ਵਿੱਚ ਜਾਂ ਆਪਦੇ ਦਿਮਾਗ ਦੇ ਵਿੱਚ ਨਹੀਂ ਰੱਖਣੀ ਚਾਹੁੰਗੇ। ਇੱਕ ਗੱਲ ਹੋਰ ਪਹਿਲੇ ਤੋਂ ਜਾ ਰਿਹਾ ਜੀ, ਜਦੋਂ ਵੀ ਆਪਾਂ ਕਿਸੇ ਵੀ ਹੁਣ ਪ੍ਰੋਫੈਸ਼ਨ ਵਰਡ ਦੇ ਵਿੱਚ ਥੋੜ੍ਹਾ ਜਿਹਾ ਜਾ ਰਿਹਾ ਮੈਂ, ਜਦੋਂ ਵੀ ਆਪਾਂ ਕਿਸੇ ਪ੍ਰੋਫੈਸ਼ਨ ਵਰਡ ਦੇ ਕਿਸੇ ਵੀ ਰੈਸਟੋਰੈਂਟ ਦੇ ਵਿੱਚ ਜਾਂ ਕਿਸੇ ਵੀ
ਸਟੋਰ ਤੇ ਜਾਂਦੇ ਹਾਂ ਕੁਛ ਵੀ ਪਰਚੇਜ਼ ਕਰਨ ਦੇ ਵਿੱਚ, ਤੁਸੀਂ ਦੇਖਿਆ ਹੋਣਾ ਕਿ ਸਭ ਤੋਂ ਪਹਿਲਾਂ ਤੁਹਾਨੂੰ ਬੜੇ ਸਮਾਈਲ ਦੇ ਨਾਲ ਜਾਂ ਅਬਜ ਦੇ ਨਾਲ ਜਾਂ ਬੜੀ ਨਰਮਤਾ ਦੇ ਨਾਲ ਪੁੱਛਣਗੇ ਜੀ ਕਿ ਮੈਂ ਤੁਹਾਡੀ ਕੀ ਮਦਦ ਕਰ ਸਕਦਾ। ਆਈ ਥਿੰਕ ਮੇਰੀ ਗੱਲ ਤੋਂ ਸਾਰੇ ਸਹਿਮਤ ਹਨ, ਸਹਿਮਤ ਹਨ ਤਾਂ ਆਪਦੀ ਮਤਲਬ ਥੋੜਾ ਜਿਹਾ ਸਿਰ ਹਿਲਾ ਦਿਓ ਤਾਂ ਕਿ ਮੈਨੂੰ ਪਤਾ ਲੱਗ ਜੂ। ਓਕੇ ਓਕੇ, ਸੋ ਜੇ ਸਾਰੇ ਸਹਿਮਤ ਆ ਤਾਂ ਜਦੋਂ ਆਪਾਂ ਕਿਸੇ ਵੀ ਸ਼ੋਪ ਤੇ ਜਾਂਦੇ ਹਾਂ ਜਾਂ ਕਿਸੇ ਰੈਸਟੋਰੈਂਟ ਤੇ ਜਾਂਦੇ ਹਾਂ ਤਾਂ ਜੋ ਵੀ ਬੰਦਾ ਆਪਾਂ ਨੂੰ ਪਹਿਲੇ ਡੀਲ ਕਰਦਾ ਹੈ ਉਹ ਸਭ ਤੋਂ ਪਹਿਲੇ ਪੁੱਛਦਾ ਕਿ ਮੈਂ ਤੁਹਾਡੀ ਕੀ ਹੈਲਪ ਕਰ ਸਕਦਾ ਹਾਂ। ਫਿਰ ਆਪਾਂ ਉਹਨੂੰ ਬੜੇ ਪਿਆਰ ਦੇ ਨਾਲ ਤਰੀਕੇ ਨਾਲ ਦੱਸਦੇ ਹਾਂ ਕਿ ਮੈਂ ਇਹ ਚੀਜ਼ ਲੈਣੀ ਚਾਹੁੰਦਾ ਜਾਂ ਮੈਂ ਇਸ ਵਾਸਤੇ ਇੱਥੇ ਆਇਆ, ਤਾਂ ਆਪਾਂ ਨੂੰ ਉਹ ਦੂਸਰੇ ਬੰਦੇ ਤੋਂ ਰੈਫਰ ਕਰ ਦਿੰਦੇ ਨੇ ਵੀ ਮੈਂ ਤੁਹਾਡੀ ਜਗ੍ਹਾ ਤੇ ਤੁਹਾਨੂੰ ਹੁਣ ਉਹ ਬੰਦਾ ਡੀਲ ਕਰੇਗਾ। ਸੋ ਤੁਸੀਂ ਦੇਖਿਆ ਹੋਣਾ ਕਿ ਜੇ ਤੁਸੀਂ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਗੱਲ ਕਰ ਰਹੇ ਹੋ ਤਾਂ ਤੁਹਾਨੂੰ ਬੜੇ ਪਿਆਰ ਦੇ ਨਾਲ ਆਂਸਰ ਮਿਲੇਗਾ। ਇਹ ਚੀਜ਼ਾਂ ਨੋਟ ਕਰਨ ਵਾਲੀਆਂ ਨੇ। ਜੇ ਤੁਹਾਨੂੰ ਤੁਹਾਡੇ ਲਫ਼ਜ਼ਾਂ ਦੇ ਉੱਤੇ ਵਿਰਾਮ ਲਗਾ ਸਕਦੇ ਹੋ ਤਾਂ ਵਿਰਾਮ ਦੀ ਪਾਵਰ ਹੋਣੀ ਚਾਹੀਦੀ ਹੈ। ਕਮਿਊਨੀਕੇਸ਼ਨ ਸਿਰਫ ਬੰਦੇ ਦੇ ਵਿਲ ਪਾਵਰ ਤੋਂ ਆਉਂਦੀ ਹੈ। ਤੁਸੀਂ ਦੇਖਿਆ ਹੋਣਾ ਤੁਹਾਡੇ ਜੇ ਤੁਸੀਂ ਟੀਚਰ ਤੋਂ ਵੀ ਜਾਂਦੇ ਹੋ ਨਾ, ਕਈ ਤੁਸੀਂ ਗੱਲ ਪੁੱਛਦੇ ਹੋ ਟੀਚਰ ਬੜੇ ਗੁੱਸਾ ਹੋ ਜਾਂਦੇ ਨੇ ਤੁਹਾਡੇ ਨਾਲ। ਸੋ ਇੱਥੇ ਮੈਂ ਜਿੰਨੇ ਵੀ ਪ੍ਰੋਫੈਸ਼ਨਲ ਵਰਲਡ ਦੇ ਵੀ ਸੁਣ ਰਹੇ ਹਨ ਜਾਂ ਬੱਚੇ ਸੁਣ ਰਹੇ ਹਨ ਕਿ ਆਪਾਂ ਨੂੰ ਆਪਣੇ ਲਫ਼ਜ਼ਾਂ ਦੇ ਉੱਤੇ ਲਗਾਮ ਕਿਵੇਂ ਲਗਾਉਣੀ ਹੈ, ਜੇ ਆਪਾਂ ਇਹ ਸਿੱਖ ਗਏ ਇਸ ਪ੍ਰੈਜੈਂਟ ਲਾਈਫ ਦੇ ਵਿੱਚ ਤਾਂ ਆਪਾਂ ਪੂਰੀ ਦੁਨੀਆ ਜਿੱਤ ਸਕਦੇ ਹਾਂ। ਕਹਿੰਦੇ ਨਾ ਪਿਆਰ ਦੇ ਨਾਲ ਜਾਂ ਬੋਲਣ ਦੇ ਨਾਲ ਜਾਂ ਨਰਮੀ ਦੇ ਨਾਲ ਤੁਸੀਂ ਇਸ ਦੁਨੀਆ ਦੇ ਵਿੱਚ ਜਿਹੜਾ ਮਰਜ਼ੀ ਕੰਮ ਜਿਹੜੀ ਮਰਜ਼ੀ ਫਤਿਹ ਹਾਸਲ ਕਰ ਸਕਦੇ ਹੋ, ਬਟ ਉਹ ਕਰਨੀ ਕਿਵੇਂ ਹੈ ਉਹ ਤੁਹਾਨੂੰ ਬਹੁਤ ਜ਼ਰੂਰੀ ਹੈ। ਮੈਡਮ ਨੇ ਗੱਲ ਹੋਰ ਦੱਸੀ ਸੀ ਕਿ ਦੋ ਤਰ੍ਹਾਂ ਦੇ ਲੈਕਚਰ ਹੁੰਦੇ ਨੇ, ਜਾਂ ਤਾਂ ਆਪਾਂ ਇੱਕ ਲੈਕਚਰ ਮੈਥਡ ਹੁੰਦਾ ਹੈ। ਜਿੰਨੇ ਵੀ ਬੱਚੇ ਮੇਰੀ ਗੱਲ ਸੁਣ ਰਹੇ ਹਨ, ਜਦੋਂ ਤੁਹਾਨੂੰ ਇੱਕ ਕਲਾਸ ਦੇ ਵਿੱਚ ਇੱਕ ਟੀਚਰ ਪੜ੍ਹਾ ਕੇ ਚਲਾ ਜਾਂਦਾ ਹੈ ਤਾਂ ਕਈਆਂ ਆਪਾਂ ਨੂੰ ਲੱਗਦਾ ਕਈ ਵਾਰੀ ਆਪਣੇ ਸਿਰ ਤੋਂ ਨਿਕਲ ਗਈ, ਆਪਾਂ ਨੂੰ ਉਹਦੀ ਸਮਝ ਨਹੀਂ ਲੱਗਦੀ, ਹਨਾ। ਆਪਾਂ ਉਹੀ ਲੈਕਚਰ ਦੁਬਾਰਾ ਪੜ੍ਹਨ ਜਾਂਦੇ ਹਾਂ ਉਸ ਟੀਚਰ ਤੋਂ ਤਾਂ ਟੀਚਰ ਨਾਲ ਆਪਾਂ ਕਮਿਊਨੀਕੇਟ ਨਹੀਂ ਕਰ ਪਾਉਂਦੇ, ਟੀਚਰ ਆਪਣੇ ਨਾਲ ਕਮਿਊਨੀਕੇਟ ਨਹੀਂ ਕਰਦਾ। ਦੂਜਾ ਮੈਥਡ ਹੁੰਦਾ ਇੱਕ ਟੀਚਰ ਤੁਹਾਨੂੰ ਬੜਾ ਇਸ਼ਾਰਿਆਂ ਦੇ ਨਾਲ ਬੜੇ ਉਦਾਹਰਣ ਦੇ ਕੇ ਬੜੇ ਤਰੀਕਿਆਂ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਕਿਉਂ? ਉਹ ਚੀਜ਼ ਬੜੀ ਜਲਦੀ ਆਪਾਂ ਅਡੋਪਟ ਕਰ ਲੈਂਦੇ ਹਾਂ, ਬੀਂਗ ਏ ਪ੍ਰੈਕਟੀਕਲ ਬੜੀ ਜਲਦੀ ਅਡੋਪਟ ਕਰ ਲੈਂਦੇ ਹਾਂ। ਸੋ ਮੈਂ ਇੱਥੇ ਤੁਹਾਨੂੰ ਇਹ ਵੀ ਗੱਲ ਕਰਾਂਗਾ ਕਿ ਜਿੰਨਾ ਤੁਸੀਂ ਕਮਿਊਨੀਕੇਟ ਕਰਨ ਦੇ ਪ੍ਰੈਕਟੀਕਲ ਵਰਡ ਯੂਜ਼ ਕਰੋਗੇ, ਪ੍ਰੈਕਟੀਕਲ ਚੀਜ਼ਾਂ ਆਪਦੇ ਨਾਲ ਯੂਜ਼ ਕਰੋਗੇ, ਕਿਉਂਕਿ ਤੁਸੀਂ ਦੇਖਿਆ ਹੋਣਾ ਜੇ ਤੁਸੀਂ ਦਾਦਾ ਦਾਦੀ ਦੇ ਕੋਲ ਕਹਾਣੀਆਂ ਸੁਣਦੇ ਹੋ ਅੱਜ ਕੱਲ੍ਹ ਕਿ ਨਹੀਂ ਸੁਣਦੇ, ਕਦੇ ਸੁਣੀਆਂ? ਓਕੇ, ਜੇ ਨਹੀਂ ਸੁਣੀਆਂ ਨਾ ਤਾਂ ਅੱਜ ਹੀ ਰਾਤ ਨੂੰ ਦਾਦਾ ਦਾਦੀ ਕੋਲ 10 ਕੁ ਮਿੰਟ ਬਹਿਣਾ, ਦਾਦਾ ਦਾਦੀ ਨਾਲ ਗੱਲਾਂ ਕਰਨੀਆਂ ਨੇ ਤੇ ਜਾਂ ਮੰਮੀ ਪਾਪਾ ਨਾਲ ਗੱਲਾਂ ਕਰਨੀਆਂ ਨੇ। ਗੱਲਾਂ ਕੀ ਕਰਨੀਆਂ ਨੇ ਕਿ ਸਾਨੂੰ ਪੁਰਾਣੀ ਗੱਲਾਂ ਦੱਸੋ ਬਸ, ਅੱਜ ਹੋਰ ਕੁਛ ਨਹੀਂ ਕਰਨਾ। ਸਿਰਫ 10 ਮਿੰਟ ਦਾਦਾ ਦਾਦੀ ਨਾਲ, ਜੇ ਤੁਹਾਡੇ ਕੋਲ ਦਾਦਾ ਦਾਦੀ ਨਾਲ ਹੈ, ਨਹੀਂ ਤਾਂ ਪਾਪਾ ਜਾਂ ਲੜ ਫੜ ਦੇਣਾ ਜਾਂ ਮੰਮੀ ਦਾ ਲੜ ਫੜ ਦੇਣਾ, ਉਹਨਾਂ ਨਾਲ ਗੱਲਾਂ ਕਰਨੀਆਂ ਨੇ। ਕਿਉਂਕਿ ਅੱਜ ਦਾ ਜਿਹੜਾ ਆਪਣਾ ਟੋਪਿਕ ਹੈ ਉਹ ਵੀ ਵਾਰਤਾਲਾਪ ਹੈ, ਪਰ ਵਾਰਤਾਲਾਪ ਸਟਾਰਟ ਕਿੱਥੋਂ ਕਰਨੀ ਹੈ? ਕੋਈ ਤਾਂ ਪਹਿਲ ਕਰੂਗਾ ਨਾ। ਅੱਜ ਆਪਾਂ ਸਭ ਨੇ ਮਿਲ ਕੇ ਵਾਰਤਾਲਾਪ, ਕਿਉਂਕਿ ਮੈਂ ਸ਼ਰਨ ਮੈਮ ਨੇ ਤੇ ਦੂਸਰੇ ਮੈਮ ਨੇ ਬਹੁਤ ਕੁਛ ਤੁਹਾਨੂੰ ਕਲੀਅਰ ਕਰਤਾ, ਬਟ ਮੈਂ ਤੁਹਾਨੂੰ ਅੱਜ ਇਹ ਕਲੀਅਰ ਕਰ ਰਿਹਾ ਕਿ ਆਪਾਂ ਇਸ ਚੀਜ਼ ਨੂੰ ਇੰਪਲੀਮੈਂਟ ਕਿੱਦਾਂ ਕਰਨਾ, ਲਾਈਫ ਦੇ ਵਿੱਚ ਇੰਪਲੀਮੈਂਟ ਕਿਵੇਂ ਕਰਨਾ। ਸੋ ਅੱਜ ਹੀ ਆਪਾਂ 10 ਮਿੰਟ ਦਾਦਾ ਦਾਦੀ ਕੋਲ ਬਹਿਣਾ ਜਾਂ ਮੰਮੀ ਪਾਪਾ ਕੋਲ ਬਹਿਣਾ, ਉਹਨਾਂ ਨੂੰ ਇਹ ਗੱਲ ਕਹਿਣਾ ਕਿ ਪਾਪਾ ਤੁਹਾਡੇ ਸ਼ਹਿਰ ਤੁਹਾਡੇ ਜੀਵਨ ਦੀ ਜਾਂ ਦਾਦਾ ਦਾਦੀ ਨੂੰ ਤੂੰ ਕਹਿਣਾ ਵੀ ਤੁਹਾਡੇ ਜੀਵਨ ਦੀ ਸਾਨੂੰ ਕੋਈ ਚੰਗੀ ਗੱਲ ਦੱਸੋ ਅੱਜ ਜਿਹੜੀ ਸਾਡੇ ਵਾਸਤੇ ਕੰਮ ਆਉਂਦੀ ਹੈ। ਉਹ ਬੀਂਗ ਏ ਪ੍ਰੈਕਟੀਕਲ ਆਪਾਂ ਉਹਨੂੰ ਕਿਵੇਂ ਅਡੋਪਟ ਕਰਨਾ ਹੈ, ਆਪਾਂ ਆਪਦੇ ਜਿਹਨ ਦੇ ਵਿੱਚ ਉਹਨੂੰ ਕਿਵੇਂ ਬਿਠਾਉਣਾ। ਸਿਰ ਮੈਨੂੰ ਇੰਨਾ ਲੱਗਦਾ ਕਿ ਉਸ 10 ਮਿੰਟ ਦੇ ਵਿੱਚ ਅੱਜ ਤੁਹਾਨੂੰ ਬਹੁਤ ਇੱਕ ਵਧੀਆ ਲੈਸਨ ਮਿਲੇਗਾ। ਜੇ ਉਸ ਲੈਸਨ ਨੂੰ ਤੁਸੀਂ ਯੂਜ਼ ਕਰੋਗੇ ਤਾਂ ਤੁਹਾਨੂੰ, ਕਿਉਂਕਿ ਇੱਕ ਪੰਜਾਬੀ ਵਿਰਸਾ ਇੱਕ ਅਜਿਹਾ ਵਿਰਸਾ ਹੈ ਜਿਹੜਾ ਇਸ ਟਾਈਮ ਪੂਰੇ ਵਰਲਡ ਦੇ ਵਿੱਚ ਛਾਇਆ ਹੋਇਆ, ਸਿਰਫ ਇੱਕ ਪੰਜਾਬੀ ਵਿਰਸਾ। ਕਿਉਂ? ਤੁਸੀਂ ਧਿਆਨ ਰਹੋ,
ਪੰਜਾਬ ਦੀਆਂ ਜਿੰਨੀਆਂ ਵੀ ਮੂਵੀ ਬਣ ਰਹੀਆਂ ਨੇ ਜਾਂ ਬੋਲੀਵੁੱਡ ਦੀਆਂ ਬਣ ਰਹੀਆਂ ਜਾਂ ਹਾਲੀਵੁੱਡ ਦੀਆਂ ਬਣ ਰਹੀਆਂ ਨੇ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪੰਜਾਬੀ ਦੇ ਕੁਛ ਬੋਲ, ਪੰਜਾਬੀ ਦੇ ਕੁਛ ਡਾਇਲੌਗ ਜਾਂ ਪੰਜਾਬੀ ਇੱਕ ਗਾਣਾ ਵਿੱਚ ਐਡ ਕਰ ਦਈਏ, ਕਿਉਂਕਿ ਪੰਜਾਬੀ ਕਮਿਊਨੀਕੇਸ਼ਨ ਦੇ ਵਿੱਚ ਇੰਨੀ ਕੁ ਪਾਵਰ ਹੈ, ਇੰਨੀ ਕੁ ਪਾਵਰ ਹੈ। ਮੈਂ ਤੁਹਾਨੂੰ ਅੱਗੇ ਦੱਸਿਆ ਕਿ ਤੁਸੀਂ ਕਿਸੇ ਵੀ ਬੰਦੇ ਦਾ ਦਿਲ ਜਿੱਤ ਸਕਦੇ ਹੋ। ਜਿਹੜਾ ਕੰਮ ਤੁਹਾਡਾ ਨਹੀਂ ਆ ਰਿਹਾ ਨਾ, ਸਿਰਫ ਉਹ ਕਮਿਊਨੀਕੇਸ਼ਨ ਦੀ ਪਾਵਰ ਦੇ ਨਾਲ ਤੁਸੀਂ ਆਪਦਾ ਕੰਮ ਕਰਾ ਸਕਦੇ ਹੋ। ਸੋ ਅੱਜ ਤੁਸੀਂ ਬੜੇ ਹੀ ਪਿਆਰ ਦੇ ਨਾਲ, ਤੁਸੀਂ ਸਭ ਤੋਂ ਪਹਿਲਾਂ ਘਰੋਂ ਸ਼ੁਰੂ ਹੋਣਾ ਹੈ, ਮੰਮੀ ਪਾਪਾ ਨੂੰ ਇੰਪ੍ਰੈਸ ਕਰਨਾ ਕਮਿਊਨੀਕੇਸ਼ਨ ਦੇ ਨਾਲ, ਕਮਿਊਨੀਕੇਸ਼ਨ ਜਾਂ ਵਾਰਤਾਲਾਪ ਦੇ ਰਾਹੀਂ ਹੀ ਆਪਾਂ ਦਾਦਾ ਦਾਦੀ ਨੂੰ ਇੰਪ੍ਰੈਸ ਕਰਨਾ। ਸੋ ਇਹ ਆਪਣਾ ਅੱਜ ਦਾ ਕੰਮ ਹੈ, ਕੱਲ ਜਾ ਕੇ ਕਮਿਊਨੀਕੇਸ਼ਨ ਦੇ ਥਰੂ ਆਪਾਂ ਆਪਣੇ ਟੀਚਰ ਨੂੰ ਇੰਪ੍ਰੈਸ ਕਰਨਾ ਤੇ ਉਹਨਾਂ ਨਾਲ ਗੱਲਾਂ ਕਰਨੀਆਂ ਨੇ। ਉਸ ਤੋਂ ਬਾਅਦ ਆਪਾਂ ਜਦੋਂ ਵੀ ਇਕੱਠੇ ਬਹਿਣਾ ਪਰਿਵਾਰ ਦੇ ਵਿੱਚ ਤਾਂ ਉਹਨਾਂ ਨਾਲ ਗੱਲਾਂ ਕਰਨੀਆਂ ਨੇ, ਤੇ ਮੋਬਾਈਲ ਨੂੰ ਸਾਇਲੈਂਟ ਕਰਕੇ ਇੱਕ ਸਾਈਡ ਤੇ ਰੱਖ ਦੇਣਾ, ਘੱਟੋ ਘੱਟ ਆਪਦੇ 30 ਫੁੱਟ ਦੀ ਦੂਰੀ ਤੇ ਜਾਂ 15 ਫੁੱਟ ਦੀ ਦੂਰੀ ਤੇ, ਤਾਂ ਕਿ ਆਪਾਂ ਨੂੰ ਉੱਠ ਕੇ ਉਹਨੂੰ ਚੱਕ ਕੇ ਲਿਜਾਣਾ ਪਵੇ, ਬਾਈ ਚਾਂਸ ਕੋਈ ਗੱਲ ਆਉਂਦੀ ਹੈ। ਤਾਂ ਅੱਜ ਜਾਂ 2 ਜਾਂ 3 ਦਿਨਾਂ ਦੇ ਵਿੱਚ ਵਿੱਚ ਆਪਾਂ 4 ਜਾਂ 5 ਗੱਲਾਂ ਇੰਪਲੀਮੈਂਟ ਕਰਨੀਆਂ ਨੇ, ਤਾਂ ਕਿ ਆਪਾਂ ਨਾ ਇੱਕ ਦੂਜੇ ਨੂੰ ਜਾਣ ਪਾਈਏ, ਤਾਂ ਕਿ ਆਪਾਂ ਗੱਲਾਂ ਕਰ ਪਾਈਏ। ਕਿਉਂਕਿ ਜਦੋਂ ਆਪਾਂ ਗੱਲਾਂ ਨਹੀਂ ਕਰਦੇ ਨਾ, ਤਾਂ ਆਪਣੀਆਂ ਗੱਲਾਂ ਜਦੋਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਉਹ ਦਿਮਾਗ ਤੇ ਇੰਪ੍ਰੈਸ਼ਨ ਪਾਉਣਾ ਸ਼ੁਰੂ ਹੋ ਜਾਂਦਾ ਹੈ, ਤਾਂ ਉਸ ਤੋਂ ਬਾਅਦ ਆਪਾਂ ਨੂੰ ਤੁਹਾਨੂੰ ਪਤਾ ਨੈਗੇਟਿਵਿਟੀ ਸ਼ੁਰੂ ਹੋ ਜਾਂਦੀ ਹੈ। ਜਦੋਂ ਬੰਦੇ ਦੇ ਵਿੱਚ ਆਪਾਂ ਵਾਰਤਾਲਾਪ ਕਿਸੇ ਤਰੀਕੇ ਨਾਲ ਨਹੀਂ ਕਰਦੇ, ਤਾਂ ਉਹ ਨੈਗੇਟਿਵਿਟੀ ਆਪਣੇ ਅੰਦਰ ਜਾਣ ਦੇ ਵਿੱਚ ਬਣਨੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹ ਚੀਜ਼ਾਂ ਤੇ ਆਪਾਂ ਅੱਜ ਧਿਆਨ ਦੇਣਾ। ਇੱਕ ਇਸ ਤੋਂ ਹਟ ਕੇ ਗੱਲ ਕਰ ਰਿਹਾ ਕਿ ਕਮਿਊਨੀਕੇਸ਼ਨ ਦੀ ਲੋੜ ਕਿਉਂ ਹੈ, ਜਿੰਨੀਆਂ ਮੈਂ ਗੱਲਾਂ ਕੀਤੀਆਂ ਨੇ ਇਹ ਤਾਂ ਬੜੀ ਹੋਰ ਚੀਜ਼ ਹੈ। ਕਮਿਊਨੀਕੇਸ਼ਨ ਦੀ ਆਪਾਂ ਨੂੰ ਲੋੜ ਕਿਉਂ ਹੈ, ਕਦੇ ਸੋਚਿਆ? ਆਪਾਂ ਨੂੰ ਬੋਲਦੇ ਤਾਂ ਆਪਾਂ ਸਾਰੇ ਹੀ ਆ, ਇੱਕ ਦੂਜੇ ਦੇ ਨਾਲ ਬੋਲਦੇ ਹੀ ਆ, ਬਟ ਆਪਾਂ ਬੋਲਦੇ ਕਦੋਂ ਆ? ਜਦੋਂ ਆਪਾਂ ਨੂੰ ਲੋੜ ਹੁੰਦੀ ਹੈ, ਜਦੋਂ ਆਪਾਂ ਨੂੰ ਇੱਕ ਦੂਜੇ ਦੇ ਨਾਲ ਮਤਲਬ ਹੁੰਦਾ ਹੈ। ਜੇ ਆਪਾਂ ਦਾਦਾ ਦਾਦੀ ਕੋਈ ਗੱਲ ਕਰਾਉਣੀ ਹੈ ਜਾਂ ਕੋਈ ਚੀਜ਼ ਮਨਾਉਣੀ ਹੈ, ਤਾਂ ਇੱਕ ਦੂਜੇ ਨੂੰ ਬੁਲਾਉਣੇ ਆ, ਮੰਮੀ ਪਾਪਾ ਤੋਂ ਕੋਈ ਪੈਸੇ ਲੈਣੇ ਆ ਜਾਂ ਆਪਾਂ ਗੱਲ ਕਰਨੀ ਆ, ਫਿਰ ਆਪਾਂ ਇੱਕ ਦੂਜੇ ਨੂੰ ਬੁਲਾਉਣੇ ਆ। ਬਟ ਏਦਾਂ ਨਹੀਂ ਕਰਨਾ, ਆਪਾਂ ਇਹ ਠਾਣਨਾ ਹੈ ਕਿ ਆਪਾਂ ਰੋਜ਼ 15 ਜਾਂ 20 ਮਿੰਟ ਮੰਮੀ ਪਾਪਾ ਦੇ ਨਾਲ, ਜੇ ਘਰ ਦੇ ਵਿੱਚ ਦਾਦਾ ਦਾਦੀ ਹਨ ਤਾਂ ਉਹਨਾਂ ਨਾਲ ਵੀ ਗੱਲਾਂ ਕਰਨੀਆਂ ਨੇ, ਤੇ ਗੱਲਾਂ ਉਦੋਂ ਮੋਬਾਈਲ ਨੂੰ ਹੱਟ ਕੇ ਕਰਨੀਆਂ ਨੇ। ਸੋ ਤੁਸੀਂ ਜਿੰਨਾ ਗੱਲਾਂ ਕਰੋਗੇ, ਜਿੰਨੀਆਂ ਗੱਲਾਂ ਤੁਸੀਂ ਦਾਦਾ ਦਾਦੀ ਨਾਲ ਕਰੋਗੇ, ਜਿੰਨੀਆਂ ਗੱਲਾਂ ਤੁਸੀਂ ਆਪਦੇ ਮੰਮੀ ਪਾਪਾ ਨਾਲ ਕਰੋਗੇ, ਜਿੰਨੀਆਂ ਗੱਲਾਂ ਤੁਸੀਂ ਮੌਖਿਕ, ਜਿਹੜੀਆਂ ਮੌਖਿਕ ਗੱਲਾਂ ਮੈਂ ਗੱਲ ਕਰ ਰਿਹਾ, ਇਹ ਨਹੀਂ ਆਪਾਂ ਆਨਲਾਈਨ ਗੱਲਾਂ ਕਰਨੀਆਂ, ਆਪਾਂ ਫੇਸ ਟੂ ਫੇਸ ਗੱਲਾਂ ਕਰਨੀਆਂ ਨੇ, ਆਮਨੇ ਸਾਹਮਣੇ ਬੈਠ ਕੇ ਗੱਲਾਂ ਕਰਨੀਆਂ ਨੇ। ਜਦੋਂ ਵੀ ਤੁਹਾਨੂੰ ਟਾਈਮ ਮਿਲੇ ਆਪਦੇ ਫਰੈਂਡ ਨਾਲ ਬਹਿ ਕੇ ਗੱਲਾਂ ਕਰੋ। ਗੱਲਾਂ ਕਰਨ ਦੇ ਨਾਲ ਫਾਇਦਾ, ਸਭ ਤੋਂ ਜ਼ਿਆਦਾ ਫਾਇਦਾ ਕੀ ਹੁੰਦਾ ਹੈ? ਤੁਹਾਡਾ ਮਨ ਹਲਕਾ ਹੋ ਜਾਂਦਾ ਹੈ, ਤੁਹਾਡਾ ਦਿਮਾਗ ਹਲਕਾ ਹੋ ਜਾਂਦਾ ਹੈ, ਤੁਹਾਡੀ ਬੋਡੀ ਦੇ ਵਿੱਚ ਜਿੰਨੇ ਨੈਗੇਟਿਵ ਥੋਟਸ ਨੇ ਸਾਰੇ ਖਤਮ ਹੋ ਜਾਂਦੇ ਨੇ। ਕਿਉਂਕਿ ਜਦੋਂ ਗੱਲਾਂ ਨਾਲ ਬੰਦਾ, ਕਹਿੰਦਾ ਨਾ, ਇੱਕ ਘੜਾ ਜਦੋਂ ਭਰ ਜਾਂਦਾ ਹੈ ਉਹ ਪਾਣੀ ਡੁੱਲਣਾ ਸ਼ੁਰੂ ਹੋ ਜਾਂਦਾ ਹੈ। ਸੋ ਜੇ ਤੁਸੀਂ ਗੱਲਾਂ ਨਹੀਂ ਕਰੋਗੇ ਤੇ ਕਿਸੇ ਨਾਲ ਵਾਰਤਾਲਾਪ ਨਹੀਂ ਕਰੋਗੇ, ਤਾਂ ਉਹ ਗੱਲਾਂ ਦਾ ਜਦੋਂ ਤੁਹਾਡੇ ਕੋਲ ਭਰ ਜਾਣੀਆਂ ਤਾਂ ਉਹ ਪੋਇਜ਼ਨ ਦੇ ਰੂਪ ਦੇ ਵਿੱਚ ਬਾਹਰ ਡੁੱਲਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਆਪਾਂ ਗੱਲਾਂ ਦਾ ਆਪਣੇ ਦਿਮਾਗ ਨਾਲ ਭਰ ਜਾਂਦੇ ਹਾਂ, ਤਾਂ ਆਪਣਾ ਮਾਇੰਡ, ਆਪਣਾ ਬੋਲ ਚਿੜਚਿੜੇ ਹੋਣੇ ਸ਼ੁਰੂ ਹੋ ਜਾਂਦੇ ਨੇ, ਆਪਣਾ ਮਾਇੰਡ ਚਿੜਚਿੜਾ ਹੋ ਜਾਣਾ ਸ਼ੁਰੂ ਹੋ ਜਾਂਦਾ ਹੈ ਆਪਣ, ਜਿਸ ਕਰਕੇ ਕੋਈ ਰੋਟੀ ਵੀ ਨਹੀਂ ਚੰਗੀ ਲੱਗਦੀ, ਉਸ ਦਾ ਅਸਰ ਆਪਣੀ ਹੈਲਥ ਤੇ ਆਉਣਾ ਸ਼ੁਰੂ ਹੋ ਜਾਂਦਾ ਹੈ, ਆਪਣੀ ਹੈਲਥ ਵਿਗੜਨੀ ਸ਼ੁਰੂ ਹੋ ਜਾਂਦੀ ਹੈ, ਤੁਹਾਡੀ ਡਾਈਜੈਸਟ ਸਿਸਟਮ ਖਰਾਬ ਹੋ ਜਾਂਦਾ ਹੈ। ਆਪਾਂ ਨੂੰ ਲੱਗਦਾ ਹੈ ਕਿ ਆਪਾਂ ਗੱਲਾਂ ਆਪਾਂ ਨਾ ਕਰਾਈ ਤਾਂ ਕੁਛ ਨਹੀਂ ਹੁੰਦਾ, ਕਿਉਂਕਿ ਮੋਬਾਈਲ ਨੇ ਹਰ ਇੱਕ ਬੰਦੇ ਨੂੰ ਇਕੱਲਾ ਕਰਤਾ ਹੈ, ਮੋਬਾਈਲ ਨੇ ਆਪਾਂ ਨੂੰ ਹਰ ਇੱਕ ਬੰਦੇ ਨੂੰ ਇਕੱਲਾ ਕਰਤਾ। ਆਪਾਂ ਕਹਿੰਦੇ ਨਾ ਕਿ 2 ਘੰਟੇ ਆਪਾਂ ਬੈਠੇ ਹਾਂ ਤਾਂ ਮੋਬਾਈਲ ਤੇ ਵੇਖੀ ਜਾਂਦੇ ਹਾਂ, ਅੱਜ ਆਪਾਂ ਡਾਕਟਰ ਵੀ ਕਹਿ ਰਹੇ ਨੇ ਕਿ ਸਰ ਡਾਕਟਰ ਤੋਂ ਬਾਅਦ ਆਉਣ ਵਾਲੇ ਟਾਈਮ ਦੇ ਵਿੱਚ 2025 ਦੇ ਵਿੱਚ
ਸਾਈਕੋਲੋਜਿਸਟ ਦੇ ਹੋਸਪਿਟਲ ਬਣਨ ਲੱਗ ਜਾਣਗੇ। ਉਹਦਾ ਕਾਰਨ ਕੀ ਹੈ ਕਿ ਆਪਾਂ ਗੱਲਾਂ ਕਰਨੀਆਂ ਭੁੱਲ ਗਏ ਹਾਂ, ਆਪਾਂ ਗੱਲਾਂ ਹੀ ਨਹੀਂ ਕਰਦੇ ਇੱਕ ਦੂਜੇ ਦੇ ਨਾਲ, ਨਾ ਆਪਾਂ ਮੰਮੀ ਪਾਪਾ ਨੂੰ ਦੱਸਦੇ ਹਾਂ। ਤੇ ਆਪਾਂ ਨੂੰ ਕਿਉਂ ਨਹੀਂ ਦੱਸਦੇ? ਕਿਉਂਕਿ ਮੰਮੀ ਪਾਪਾ ਤੋਂ ਆਪਾਂ ਨੂੰ ਡਰ ਲੱਗਦਾ ਹੈ। ਸੋ ਆਪਦੇ ਫਰੈਂਡ ਦੇ ਨਾਲ, ਆਪਦੇ ਮੰਮੀ ਪਾਪਾ ਦੇ ਨਾਲ ਗੱਲਾਂ ਕਰਨੀਆਂ ਨੇ, ਆਪਦੇ ਦਾਦਾ ਦਾਦੀ ਨਾਲ ਗੱਲਾਂ ਕਰਨੀਆਂ ਹਨ। ਜਿਹੜਾ ਵੀ ਬੰਦਾ ਤੁਹਾਨੂੰ ਚੰਗਾ ਲੱਗਦਾ ਉਹਦੇ ਨਾਲ ਗੱਲਾਂ ਜ਼ਰੂਰ ਕਰਨੀਆਂ ਨੇ, ਲੇਕਿਨ ਮੋਬਾਈਲ ਤੇ ਨਹੀਂ ਕਰਨੀਆਂ, ਫੇਸ ਟੂ ਫੇਸ ਬਹਿ ਕੇ ਗੱਲਾਂ ਕਰਨੀਆਂ ਨੇ। ਤੇ ਇਹ ਗੱਲਾਂ ਬੜੀਆਂ ਜ਼ਰੂਰੀ ਨੇ। ਸੋ ਮੈਂ ਤੁਹਾਨੂੰ ਇਹਦੇ ਨਾਲ ਇਹ ਵੀ ਦੱਸਿਆ, ਜੇ ਤੁਸੀਂ ਗੱਲਾਂ ਨਹੀਂ ਕਰੋਗੇ ਤਾਂ ਤੁਹਾਡੇ ਤੇ ਇਫੈਕਟ ਕਿੰਨੇ ਪੈਣਗੇ। ਮੈਂ ਇੱਕ ਵਾਰੀ ਫਿਰ ਰਿਪੀਟ ਕਰ ਰਿਹਾ, ਜੇ ਤੁਸੀਂ ਗੱਲਾਂ ਨਹੀਂ ਕਰੋਗੇ ਤਾਂ ਉਹ ਆਉਣ ਵਾਲੇ ਟਾਈਮ ਦੇ ਵਿੱਚ 3-4 ਦਿਨਾਂ ਤੋਂ ਬਾਅਦ ਨੈਗੇਟਿਵ ਥੋਟਸ ਦੇ ਵਿੱਚ ਕਨਵਰਟ ਹੋਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਦਿਮਾਗ ਦੇ ਵਿੱਚ ਨੈਗੇਟਿਵ ਥੋਟ ਆ ਜਾਣਗੇ ਤਾਂ ਤੁਹਾਡਾ ਡਾਈਜੈਸਟ ਸਿਸਟਮ ਖਰਾਬ ਹੋ ਜਾਏਗਾ। ਜਦੋਂ ਤੁਹਾਡਾ ਡਾਈਜੈਸਟ ਸਿਸਟਮ ਖਰਾਬ ਹੋ ਜਾਏਗਾ ਤਾਂ ਤੁਹਾਡਾ ਮਾਇੰਡ, ਤੁਹਾਡੀ ਬੋਲੀ ਚਿੜਚਿੜੀ ਹੋਣੀ ਸ਼ੁਰੂ ਹੋ ਜਾਏਗੀ। ਆਪਾਂ ਇੱਕ ਦੂਜੇ ਨਾਲ ਲੜਨ ਵਾਸਤੇ ਤਿਆਰ ਹੋ ਜਾਂਦੇ ਹਾਂ, ਆਪਣਾ ਡਾਈਜੈਸਟ ਸਿਸਟਮ ਖਰਾਬ ਹੋ ਜਾਏਗਾ, ਉਹਦੇ ਨਾਲ ਤੁਹਾਡੀ ਸਾਰੀ ਬੋਡੀ ਦੇ ਇਫੈਕਟ ਪੈਣਾ ਸ਼ੁਰੂ ਹੋ ਜਾਏਗਾ। ਸੋ ਜੇ ਆਪਾਂ ਇਹਨਾਂ ਚੀਜ਼ਾਂ ਤੋਂ ਬਚਣਾ ਹੈ ਤਾਂ ਬੜਾ ਸਿੰਪਲ ਜਿਹਾ, ਰੋਜ਼ 15-20 ਮਿੰਟ ਦਾਦਾ ਦਾਦੀ ਦੇ ਨਾਲ ਸ਼ਾਮ ਨੂੰ, ਰੋਜ਼ 15-20 ਮਿੰਟ ਮੰਮੀ ਪਾਪਾ ਦੇ ਸ਼ਾਮ ਨਾਲ ਗੱਲਾਂ ਕਰਨੀਆਂ ਹੀ ਕਰਨੀਆਂ ਨੇ। ਕਿਉਂਕਿ ਦੇਖੋ, ਜਦੋਂ ਤੁਸੀਂ ਸਕੂਲ ਜਾਂਦੇ ਹੋ ਤਾਂ ਤੁਸੀਂ ਫਰੈਂਡ ਦੇ ਨਾਲ ਬੈਠੇ ਹੁੰਦੇ ਹੋ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਫਰੈਂਡ ਬਹੁਤ ਚੰਗੇ ਲੱਗਦੇ ਨੇ, ਕਿਉਂਕਿ ਮੰਮੀ ਪਾਪਾ ਤੇ ਦਾਦਾ ਦਾਦੀ ਤਾਂ ਆਪਣੀਆਂ ਗੱਲਾਂ ਕਰਦੇ ਨਹੀਂ, ਤੋ ਫਰੈਂਡ ਨਾਲ ਆਪਾਂ ਗੱਲਾਂ ਬਹੁਤ ਕਰਦੇ ਹਾਂ। ਸੋ ਗੱਲਾਂ ਫਰੈਂਡ ਨਾਲ ਹਮੇਸ਼ਾ ਵੀ ਕਰਨੀਆਂ ਨੇ, ਬਟ ਮੰਮੀ ਪਾਪਾ ਨਾਲ ਗੱਲਾਂ ਬਹੁਤ ਜ਼ਿਆਦਾ ਕਰਨੀਆਂ ਨੇ। ਸੋ ਦੂਜੇ ਪਾਸੇ ਕਮਿਊਨੀਕੇਸ਼ਨ ਦੀ ਪਾਵਰ ਤੁਹਾਨੂੰ ਮੈਮ ਨੇ ਵੀ ਦੱਸੀ ਹੈ, ਸ਼ਰਨ ਮੈਮ ਨੇ ਵੀ, ਐਂਡ ਦੈਨ ਸਿੱਕਿਨ ਮੈਮ ਨੇ ਵੀ ਦੱਸੀ ਹੈ ਜੀ, ਕਮਿਊਨੀਕੇਸ਼ਨ ਦੀ ਪਾਵਰ ਬਹੁਤ ਹੈ ਜੀ। ਇੱਕ ਬੜਾ ਜ਼ਰੂਰੀ ਇੱਕ ਹੋਰ ਹੈ, ਅੱਜ ਕੱਲ੍ਹ ਪੰਜਾਬ ਦੇ ਵਿੱਚ ਵੀ ਬੜਾ ਟ੍ਰੈਂਡ ਚੱਲ ਰਿਹਾ ਕਿ ਸਾਨੂੰ ਇੰਗਲਿਸ਼ ਸਿਖਾਈ ਜਾਵੇ, ਅਸੀਂ ਇੰਗਲਿਸ਼ ਸਿੱਖਣੀ ਹੈ, ਆਪਾਂ ਆਪਦੇ ਵਿਰਸੇ ਨੂੰ ਛੱਡ ਰਹੇ ਹਾਂ। ਦੇਖੋ, ਮੈਂ ਇੱਥੇ ਇਹ ਵੀ ਗੱਲ ਕਰਨੀ ਚਾਹੁੰਦਾ ਕਿ ਇੰਗਲਿਸ਼ ਸਾਡੇ ਲਈ ਜ਼ਰੂਰੀ ਹੈ, ਬਟ ਜੋ ਮੇਰੀ ਮਾਂ ਬੋਲੀ ਪੰਜਾਬੀ ਦੇ ਵਿੱਚ ਪਾਵਰ ਹੈ ਨਾ, ਉਹ ਇੰਗਲਿਸ਼ ਦੇ ਵਿੱਚ ਨਹੀਂ ਹੈ। ਪੰਜਾਬੀ ਇੱਕ ਅਜਿਹੀ ਭਾਸ਼ਾ ਹੈ, ਤੁਸੀਂ ਕਿਸੇ ਨੂੰ ਉੱਚੀ ਆਵਾਜ਼ ਵਿੱਚ ਵੀ ਗੱਲ ਕਰਦੇ ਹੋ ਜਾਂ ਪਿਆਰ ਨਾਲ ਵੀ ਗੱਲ ਕਰਦੇ ਹੋਗੇ ਨਾ, ਤੁਹਾਨੂੰ ਆਸੇ ਪਾਸੇ ਵਾਲੇ ਲੋਕ ਆਪਣੇ ਆਪ ਦੇਖਣ ਲੱਗ ਜਾਣਗੇ। ਤੁਹਾਨੂੰ ਦੱਸਣ ਦੀ ਲੋੜ ਨਹੀਂ ਹੈ ਕਿ ਤੁਸੀਂ ਪੰਜਾਬੀ ਹੋ, ਜਦੋਂ ਤੁਹਾਡੇ ਮੂੰਹ ਦੇ ਵਿੱਚੋਂ 4 ਲਾਈਨਾਂ ਨਿਕਲੀਆਂ ਨਾ ਪੰਜਾਬੀ ਦੀਆਂ, ਤੁਹਾਡੇ ਆਸੇ ਪਾਸੇ ਵਾਲੇ ਆਪਣੇ ਆਪ ਇੰਪ੍ਰੈਸ ਹੋਣੇ ਲਈ। ਲੇਕਿਨ ਉੱਥੇ ਤੁਹਾਨੂੰ ਬਸ ਸਿਰਫ ਇੰਨਾ ਜੱਜ ਕਰਨਾ ਕਿ ਤੁਹਾਡੀ ਟੋਨ ਨੂੰ, ਵਾਰਤਾਲਾਪ ਦੀ ਟੋਨ ਨੂੰ ਉੱਚਾ ਕਿਵੇਂ ਕਰਨਾ ਤੇ ਡਾਊਨ ਕਿਵੇਂ ਕਰਨਾ, ਜਾਂ ਵਾਰਤਾਲਾਪ ਦੇ ਵਿੱਚ ਵਿਰਾਮ ਕਿੱਦਾਂ ਲਾਉਣਾ, ਫੁੱਲ ਸਟੋਪ ਕਿੱਥੇ ਲਾਉਣਾ ਤੇ ਡੰਡੀ ਕਿੱਥੇ ਲਾਉਣੀ ਹੈ। ਤੁਹਾਨੂੰ ਸਿਰਫ ਇਹ ਆਉਣੀ ਚਾਹੀਦੀ ਹੈ। ਮੈਂ ਜਿੰਨੇ ਵੀ ਪੇਰੈਂਟਸ ਮੇਰੀ ਇਹ ਗੱਲ ਸੁਣ ਰਹੇ ਨੇ, ਮੈਂ ਇੱਥੇ ਫਿਰ ਐਡ ਕਰਨੀ ਚਾਹੁੰਦਾ ਕਿ ਇੰਗਲਿਸ਼ ਸਾਡੇ ਵਾਸਤੇ ਜ਼ਰੂਰੀ ਜ਼ਰੂਰ ਹੈ ਪਰ ਲਾਜ਼ਮੀ ਨਹੀਂ ਹੈ। ਪੰਜਾਬੀ ਸਾਡੇ ਵਾਸਤੇ ਲਾਜ਼ਮੀ ਹੈ, ਪੰਜਾਬੀ ਸਾਡੀ ਮਾਂ ਬੋਲੀ ਹੈ, ਤੇ ਪੰਜਾਬੀ ਤੋਂ ਬਿਨਾਂ ਅਸੀਂ ਪੰਜਾਬ ਦੇ ਵਿੱਚ ਜਾਂ ਵਰਲਡ ਦੇ ਵਿੱਚ ਨਹੀਂ ਰਹਿ ਸਕਦੇ, ਨਾ ਹੀ ਅਸੀਂ ਰਹਿਣਾ ਚਾਹੁੰਦੇ ਹਾਂ। ਕਿਉਂਕਿ ਅੱਜ ਵੀ